देवतान दे पासे मुंह करके मारा हकला मैं घबरा के मैं भी खैर खरियत पूछ वंजो मुख जुल्फा हेठ लुका के। बिस्मिल्लाहिर्रहमानिर्रहीम, अस्सलाम वालेकुम। क्या हाल है दोस्तों, ठीक हो? तो ठीक है, मैं हाँ मोहम्मद नईम। तो तुसा मेरा यूट्यूब चैनल लेते पे वे थल विलॉग्स ते आज दा विलॉग करन पे शुरू। सब तो पहले सारे चैनल को सब्सक्राइब कर गिनो ते पीछे शुरू करन पे आज दी मज़ेदार वीडियो। तुसा मेरे बैकग्राउंड ते पीछे मिसा लेते पे, सो वो मिसा जेड़ा असा रात नूं ढोंदे रहा से, ये ओही मिसा जेड़ा असा रात नूं उड़न ढोंदे रहा से। माशाल्लाह, ये कुछ इत्थों दा सीन है सब्जी दा। तो ये असा प्याज अपने मुकम्मल पट छोड़े हैं, एक क्यारा ते दू क्यारा, परला क्यारा को नहीं पट्टा। तो मैं तुम्हें अज प्याज अपने दिखाया ना इस तिरपाल लुका सटने निकले पे। माशाल्लाह, ये सिर्फ अजय दू क्यारियां दा माल है भी इस साइड ते पिया। कुछ अजय साफ करन वाले, देखो ये कुछ साफ थे पेन, सॉरी कुछ साफ करन वाले नहीं थे अजय करन वाले, कुछ ये देखो माशाल्लाह सही निकलते पैन यार प्याज। थे सब्जी जो है ना सब्जी शेयर करें ना थाना, ये प्लाट मुकम्मल मतलब क्यार असा पट कि ये भी पट कि ये भी पट कि अगर जुलदम चाहिए, हाँ ये भी पट कि ये वाला भी क्यारा पट कि बाकी आरा हैगी है ये क्यारा। इन्हें क्योंकि हिदवाणे दी वल्लां हैं तो इस वजह तो बाद तो वसल नज़र नहीं आते पे थोड़े सामने सूरत हाल है। ये तो अरे यार टमाटर को बहुत ज़्यादा फल है थोड़े सामने है, देखो इधर फल चेक करो यार। तकरीबन दो त्रै दिन ठीक है मैं ब्लॉग को ने शूट किया तो आज थोड़ा दू त्रै दिन ठीक है मैं ब्लॉग शूट नहीं किया। अज मैं आखा ब्लॉग बढ़ा के ना यार टाइम काफ़ी है, टाइम तकरीबन इस टाइम से पिया दू पूरे का, तो दू बजे मैं वीडियो शुरू की खाना। इस साइड से छोटा माल छां ते वड्डा माल आची छां ते बद्दी खड़ी है। थको पता है इतना गर्मी बहुत ज़्यादा पौंदी है सारे एरिए, तो अजकल भी काफ़ी गर्मी पौंदी पई है। तो दू दी सांधे दू दी पूरे ठीक है, रात भी आंधी आई है उसके पहली रात भी काफ़ी ज़्यादा वही आंधी आई है, मतलब रात में तकरीबन दो बजे शुरू थी वही आंधी। भाई जान जईम मुंडे घर आया बैठा, जईम बोतल कहना है, जईम भी काफ़ी मेरी खिदमत करें पर लाला बोतल शोतल आई पई है, इन्हें देरे ते आया बैठा तो बोतल पींदा पिया, अगर तुस पीने तो वेलकम, मतलब लाल मैं तो लाला मंगी पीनी पींदा बैठा हो जा। जिते खुशी बड़ी गेम मना के नदीम पुराणिया। काफी सफर करने तो बाद तकरीबन 10 किलोमीटर सफर करते मैं घरों ही आ गया बराने च। इतना माशाल्लाह अपनी तिली बीजी हुई है तो थो तिली भी थोड़े शेयर करना, जेना बीजी असें उड़न भी थानू दिखाई हम, तो हूँ जी ये मौजूदा सूरत हाल भी दिखाना थोड़े। ये माशाल्लाह मेरी तिली की फसल है, तो अजे तक इनू तकरीबन मैं 4 स्प्रेयां कर चुका, 4 स्प्रेयां, तो अजे तक पानी वगैरह को नहीं लाया। ये जेडे दोस्त मेरे वीडियो देते पैन, तो अगर वो ज़रात के मुतलक इस चीज़ में ज़्यादा जान दें तो लाजमी डिसीजन कि मैं हूँ पानी लावा या ना लावा। फिलहाल ना इतना सोका को नहीं मनैंदी पई, लेकिन वैसे इस जगह के आस पास देख गिनो टिब्बे वाली सूरत हाल है, टिब्बे ही हैं देख गिनो आसे पास, गर्मी काफ़ी आती है इतना, तो इस वजह तो बात मुरझा बहुत ज़्यादा पैंती है जल्द। तो तुसा अगर दोस्त मेरे कोई वीडियो देते पैन इस चीज़ में ज़्यादा समझे न ज़रात के मुतलिक, तो वह मैं लाजमी डिसीजन कि मैं इनू पानी लावा या ना लावा। डेढ़ एकड़ ये है मुकम्मल प्लाट,
ਤੇ ਬੀਆ ਉਸ ਸਾਈਡ ਤੇ ਥੀ ਵੰਦਾ ਹੈ ਸਾਹਮਣੇ ਉੱਡੇ ਜਦਾਂ ਮੈਂ ਬੀਜੀ ਹਾਈ ਨਾ ਬੀ ਛੱਟਾ ਸੇ ਕਲਟੀ ਮਾਰੀ ਆਸ ਉਡਣ ਵੀ ਤੁਹਾਨੂੰ ਨਾਲ ਸ਼ੇਅਰ ਕੀਤੀ ਆਈ ਤੇ ਤਕਰੀਬਨ ਡੇਢ ਮਹੀਨੇ ਬਾਅਦ ਅੱਜ ਵੱਤ ਥਾਂ ਆਇਆ ਬੈਠਾ ਡੇਢ ਮਹੀਨੇ ਬਾਅਦ ਬਲਕਿ ਵਿੱਚੋਂ ਸਪਰੇਅ ਵੀ ਕਰਿੰਦੇ ਰਿਹਾ ਸਿੱਖ ਸਪਰੇਅ ਵਾਲੀ ਵੀਡੀਓ ਵੀ ਤੁਹਾਡੇ ਨਾਲ ਤੂੰ ਸਾਰੀ ਠੀਕ ਹੋ ਸੀ ਤੁਹਾਨੂੰ ਨਾਲ ਸ਼ੇਅਰ ਕੀਤੀ ਆਈ ਅਤੇ ਇਹ ਵੀ ਤੁਸੀਂ ਦੇਖੋ ਸੂਰਤ ਹਾਲ ਮਾਸ਼ਾਅੱਲਾ ਕੋਈ ਕੋਈ ਦਾਣੇ ਵਿੱਚ ਫੁੱਲੀ ਵੀ ਚਾਈ ਕਰਨ ਉਹ ਵੀ ਤੁਹਾਨੂੰ ਨਾਲ ਸ਼ੇਅਰ ਕਰਨਾ ਫੁੱਲੀ ਵੀ ਦਾਣੇ ਚਾਈ ਕਰਨ ਅਤੇ ਤੁਸੀਂ ਇਹ ਦੱਸੇ ਸੋ ਕਿ ਹੁਣੇ ਹੁਣੇ ਇਹ ਫੁੱਲੀ ਕਿਉਂ ਚਾਹੀਦੀ ਪਈ ਹੈ ਕਿ ਤੁਸੀਂ ਲਾਜ਼ਮੀ ਦੱਸੇ ਸੋ ਅਤੇ ਮੈਂ ਕਜ਼ਨ ਦੀ ਇੰਤਜ਼ਾਰ ਹੈ ਬੈਠਾ ਕਜ਼ਨ ਵੀ ਆਉਂਦਾ ਪਿਆ ਕਜ਼ਨ ਮੈਨੂੰ ਕਾਲ ਕੀਤੀ ਹੈ ਕਿ ਮੈਂ ਆਉਂਦਾ ਪਿਆ ਤੇਰੀ ਤਿੱਲੀ ਦੇਖਣ ਮੈਂ ਕਿਹਾ ਚਲੋ ਆ ਬਾਈ ਮੈਂ ਵੀ ਆਵੇ ਨਾ ਵੱਲ ਮੈਂ ਆ ਗਿਆ ਲੇਕਿਨ ਅਜੇ ਤੱਕ ਉਹ ਆਇਆ ਨਹੀਂ ਯਾਰ ਤਕਰੀਬਨ 10 ਮਿੰਟ ਸੀ ਗਏ ਮੈਂ ਕਜ਼ਨ ਦੀ ਇੰਤਜ਼ਾਰ ਹੀ ਬੈਠਾ ਤਿੱਲੀ ਹੁਣੇ ਮੇਰੀ ਨਿੱਕੇ ਨਿੱਕੇ ਦਾਣੇ ਚਾਵਣ ਲੱਗ ਗਈ ਮਤਲਬ ਫੱਲੀਆਂ ਇਹ ਦੇਖ ਗਏ ਨਾ ਫੁੱਲੀ ਚਾਈ ਖੜੀ ਹੈ ਮਤਲਬ ਇਹ ਕਿ ਨਾ ਜਿਵੇਂ ਉੱਤਾਂ ਥੀਂਦੀ ਆ ਸੀ ਹੇਠੋਂ ਫੁੱਲੀ ਚਾਹੀਦੀ ਆ ਸੀ ਹੁਣ ਇਹ ਸਾਹਮਣੇ ਜਿਹੜਾ ਬੂਟਾ ਖੜਾ ਮਾਸ਼ਾਅੱਲਾ ਇਹ ਦੇਖ ਗਏ ਹੁਣ ਇਹ ਬੂਟਾ ਹੁਣ ਤਲੋਂ ਚਾਹੀਦਾ ਪਿਆ ਦੇਖ ਗਏ ਇਹ ਫੁੱਲੀਆਂ ਚਾਹੀਦਾ ਪਿਆ ਮਤਲਬ ਇਹ ਕਿ ਜਿਵੇਂ ਵੱਡਾ ਥੀਂਦਾ ਸੀ ਉਵੇਂ ਇਹ ਦਾਣੇ ਚਾਹੀਦਾ ਸੀ ਇਹ ਸਾਹਮਣੇ ਦਾਣਾ ਜਿਹੜਾ ਖੜਾ ਤਿੱਲੀ ਦਾ ਹੈ ਮਤਲਬ ਬੀਜ ਹੈ ਇਹ ਇਵੇਂ ਇਹਦੀ ਇਤਨੀ ਹਾਈਟ ਵਗੈਰਾ ਕੋਈ ਨਹੀਂ ਦੇਖ ਗਏ ਸਾਰੇ ਸਾਹਮਣੇ ਪੌਦਾ ਜਿਵੇਂ ਉੱਤਾਂ ਥੀਂਦਾ ਸੀ ਫੱਲੀਆਂ ਜਲੇਂਦਾ ਸੀ ਸਮਝ ਲੱਗ ਗਏ ਇਹ ਸੂਰਤ ਹਾਲ ਹੈ ਮਾਸ਼ਾਅੱਲਾ ਤਿੱਲੀ ਦੀ ਅਤੇ ਹੁਣ ਅੱਗਾ ਮਜ਼ੀਦ ਵਹਿੰਦੇ ਆ ਵਿੱਚੋਂ ਨਾ ਕਈ ਕਈ ਬੂਟੇ ਚੰਗੇ ਵੱਡੇ ਵੱਡੇ ਥਾਏ ਖੜਨ ਹੁਣ ਜਿਵੇਂ ਕਿ ਇਹ ਬੂਟਾ ਡਿੱਠਾ ਵੇ ਹੁਣ ਤਲੋਂ ਚਾਹ ਅਤੇ ਉੱਤੋਂ ਤੱਕ ਫੁੱਲੀਆਂ ਚਾਹੀਦਾ ਆਉਂਦਾ ਬੀਜੇ ਜਲੇਂਦਾ ਆਉਂਦਾ ਮਾਸ਼ਾਅੱਲਾ ਤਾਂ ਇਹ ਲਾਜ਼ਮੀ ਤੁਸੀਂ ਜ਼ੋਰ ਦੋਸਤ ਲਾਜ਼ਮੀ ਦੱਸੇ ਸੋ ਕਿ ਜਿਹੜੇ ਦੋਸਤ ਅਗਰ ਪਾਣੀ ਪਹਿਲਾਂ ਲਾਈ ਖੜਨ ਤਾਂ ਉਹ ਵੀ ਦੱਸੇ ਸਨ ਕਿ ਸਾਨੂੰ ਵੀ ਲਾਉਣਾ ਚਾਹੀਦਾ ਜਾਂ ਨਾ ਡਿੱਠੀ ਫਿਰ ਇੱਥੋਂ ਇਹ ਮੁਰਝਾਈ ਖੜੀ ਹੈ ਕਾਈ ਕਾਈ ਬੂਟਾ ਲਾਜ਼ਮੀ ਦੱਸੇ ਸੋ ਇਹ ਮਾਸ਼ਾਅੱਲਾ ਇਹ ਹੁਣ ਅਗਲੇ ਤੁਸੀਂ ਦੇਖੋ ਪੌਦੇ ਬਿਲਕੁਲ ਇਹ ਹੁਣ ਇਹ ਜਗ੍ਹਾ ਜਿਹੜੀ ਸਾਹਮਣੇ ਪਈ ਹੈ ਨਾ ਸਾਡੇ ਤਾਂ ਇਹ ਮਲੂਮ ਥੀਂਦੀ ਹੈ ਜਿਵੇਂ ਦਰਿਆ ਦੇ ਕਿਨਾਰੇ 'ਤੇ ਪਈ ਹੋਵੇ ਮਾਸ਼ਾਅੱਲਾ ਇਹ ਸਾਈਡ ਡੇਗ ਨੂੰ ਇਹ ਪਾਣੀ ਮੰਗਦੀ ਵੀ ਕੋਈ ਨਹੀਂ ਪਈ ਮਤਲਬ ਇੱਕ ਇਤਨੀ ਖੁਸ਼ ਪਈ ਹੈ ਤੁਸੀਂ ਖੁਦ ਡੇਗ ਨੂੰ ਸੂਰਜ ਦੀ ਕਿਤਨੀ ਸੱਟ ਹੈ ਮਤਲਬ ਇਹਦੀ ਕਾਫੀ ਰੋਸ਼ਨੀ ਹੈ ਚਮਕ ਕਿਤਨੀ ਹੈ ਤਾਂ ਇਹ ਤੁਸੀਂ ਲਾਜ਼ਮੀ ਦੱਸੇ ਸੋ ਪਾਣੀ ਲਾਉਣਾ ਚਾਹੀਦਾ ਹੈ ਜਾਂ ਨਾ ਸਾਰੇ ਏਰੀਏ ਤਾਂ ਕਾਫੀ ਆਵਾਮ ਤਿੱਲੀ ਦੀ ਬਿਜਾਈ ਕੀਤੀ ਹੈ ਇਤਨੀ ਬੇਹੱਦ ਤਿੱਲੀ ਦੀ ਬਿਜਾਈ ਕੀਤੀ ਹੈ ਮਤਲਬ ਕਿ ਕਪਾਹ ਵਗੈਰਾ ਸਾਰੇ ਇਲਾਕੇ ਬੀਜੀ ਕੋ ਹੈ ਕੋ ਨਹੀਂ ਤਿੱਲੀ ਦੀ ਇਤਨੀ ਬਿਜਾਈ ਹੈ ਨਾ ਅੱਲਾ ਖੈਰ ਹੀ ਪਿਆ ਕਰੇ ਮਤਲਬ ਕਾਫੀ ਆਵਾਮ ਬਿਜਾਈ ਕੀਤੀ ਪਈ ਹੈ ਤਿੱਲੀ ਦੀ ਸੂਰਜਮੁਖੀ ਦੀ ਹੇ ਸਹੀ ਕੰਮ ਹੈ ਮਤਲਬ ਤਾਂ ਜਿਵੇਂ ਕਣਕਾਂ ਕਟੀਚੀਆਂ ਨਾ ਤਾਂ ਫੌਰਨ ਮਤਲਬ ਆ ਗਈ ਹੈ ਤਿੱਲੀ ਮਾਸ਼ਾਅੱਲਾ ਅਸਾਂ ਤਾਂ ਤਿੱਲੀ ਕਣਕਾਂ ਨੂੰ ਕਾਫੀ ਪਹਿਲੇ ਬੀਜੇ ਤਕਰੀਬਨ ਕਣਕਾਂ ਕਟੀਚਣ ਤੋਂ ਪਹਿਲੇ ਤਕਰੀਬਨ 20-25 ਦਿਨ ਤਕਰੀਬਨ ਪਹਿਲੇ ਅਸਾਂ ਬੀਜੀਏ ਕਿਉਂਕਿ ਸਾਡਾ ਕਨੋਲਾ ਹੈ ਨਾ ਇੱਥਾਂ ਤਕਰੀਬਨ ਮੈਂ 1 ਘੰਟਾ ਇੰਤਜ਼ਾਰ ਕੀਤੀ ਹੈ ਜਿਨ੍ਹਾਂ ਦੀ ਉਹ ਹੁਣ ਜਨਾਬ ਪਹੁੰਚ ਚੁੱਕੇ ਹਨ ਮਿਲਵੈਨਾ ਤੂੰ ਉਹਨਾਂ ਕੋਲ ਪੁੱਛਦਾ ਕਿ ਇਤਨੀ ਦੇਰ ਤੁਸੀਂ ਕਿੱਕ ਰਹਿੰਦੇ ਰਹੇ ਹੋ ਯਾਰ ਮੈਂ ਪੂਰਾ ਘੰਟਾ ਇੰਤਜ਼ਾਰ ਇੱਥਾਂ ਹੀ ਹੈ ਬੇਰ ਤਲੇ ਗੁਜ਼ਾਰੀ ਹੈ ਅੱਜ ਸਾਹਮਣੇ 1 ਨਲਕੇ 'ਤੇ ਖੜੇ ਮੂੰਹ ਦੋਹਦਾ ਅਤੇ 1 ਆ ਗਿਆ ਦਾ ਇੰਤਜ਼ਾਰ ਆਈ ਆ ਗਏ ਤਾਂ ਇੰਨਾ ਕਾਫੀ ਦੇਰ ਮੈਨੂੰ ਮੇਰੀ ਇੰਤਜ਼ਾਰ ਇੱਥੇ ਮੈਂ ਇੰਤਜ਼ਾਰ ਹੀ ਬੇਰ ਤਲੇ ਕਰਿੰਦਾ ਰਿਹਾ ਕੱਲਾ ਵਾਲੇਕੁਮ ਅਸਲਾਮ ਭਾਈ ਜਾਨ ਆਓ ਜੀ ਰਿਆ ਤੇ ਫਿੱਟੋ ਇਤਨੀ ਦੇਰ ਕਰ ਕੇ ਦੀ ਖੈਰ ਆਈ ਯਾਰ ਬਈ ਜਈਆਂ ਥੋੜੀਆਂ ਆਂ ਦੇਖਣੀ ਆਈ ਰਸਤੇ ਦੇ ਵਿੱਚ ਯਾਰ ਘੰਟਾ ਇਹ ਬੇਰ ਹੀ ਗੁਜ਼ਾਰੀ ਕੱਲਾ ਕੋਈ ਮਸਲਾ ਨਹੀਂ ਯਾਰ ਇਹ ਉਮਰ ਸਾਹਿਬ ਹੀ ਤੁਹਾਨੂੰ ਨਾਲ ਹੋਣਾ ਜੀ ਮੈਂ ਹੁਣ ਇਹਨਾਂ ਨੂੰ ਐਫ 4 ਰੱਖੀ ਪਿਆ ਆਪਣੇ ਕੋਲ ਮਾਸ਼ਾਅੱਲਾ ਡਿਗਰੀ ਘਿੰਨ ਕੇ ਆਏ ਸਹੀ ਹੋ ਗਿਆ ਮਾਸ਼ਾਅੱਲਾ ਬਹੁਤ ਅੱਛਾ ਹੈ ਯਾਰ ਜੀ ਜੀ ਆਓ ਭਾਈ ਵੈਲਕਮ ਉਮਰ ਭਾਈ ਅਸਲਾਮ ਵਾਲੇਕੁਮ ਅਸਲਾਮ ਗਰਮੀ ਸਰਵੀ ਹੈ ਜੀ ਹਲਾ ਮਾਸ਼ਾਅੱਲਾ ਤੁਹਾਨੂੰ ਛੋਟੇ ਛੋਟੇ ਬੱਚੇ ਦੇਖੋ ਇਹ ਟੋਕਰੇ ਢੱਕੇ ਪੈਣ ਦੇਖੋ ਥੋੜ੍ਹੇ ਥੋੜ੍ਹੇ ਨਜ਼ਰ ਆਉਂਦੇ ਪੈਣ ਸੋ ਪਹਿਲੇ ਵੀ ਕਲਿਪਸ ਕੇ ਡਿੱਠਾ ਸੀ ਅਤੇ ਇਹ ਵੀ ਦੇਖ ਗਏ ਮੈਂ ਕਿਹਾ ਚਲੋ ਕੁਛ ਦਿਖਾ ਦੇਵਾਂ ਮੈਂ ਪਹੁੰਚ ਗਿਆ ਘਰ ਕਾਫੀ ਕੰਮਕਾਰ ਕੀਤਾ ਤਕਰੀਬਨ ਟਾਈਮ ਥੀ ਗਿਆ 5 ਦਾ ਅਤੇ ਮੈਂ ਕਿਹਾ ਵੀਡੀਓ ਦਾ ਐਂਡ ਵੀ ਕਰ ਗਈ ਨਾ ਬੱਚੇ ਵਾਲਾ ਸੀਨ ਤੁਹਾਨੂੰ ਦੇਖ ਗਿਆ ਸੀ ਪਹਿਲੇ ਵੀ ਡਿੱਠਾ ਵੇ ਆਲਰੇਡੀ ਹੁਣ ਵੀ ਡਿੱਠਾ ਵੇ ਅਤੇ ਵੀਡੀਓ ਮੇਰੀ ਕਿਵੇਂ ਤੁਹਾਨੂੰ ਲੱਗੀ ਅਗਰ ਮੇਰੀ ਵੀਡੀਓ ਅੱਛੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਾਇਆ ਲਾਈਕ ਕਰਾਇਆ ਸ਼ੇਅਰ ਕਰਾਇਆ ਅਤੇ ਜ਼ਰੂਰ ਅੱਛੇ ਚੁੱਕਮੈਂਟਸ ਕੀਤੇ ਕਰੋ ਤਾਂ ਇਨਸ਼ਾਅੱਲਾ ਮਿਲ ਸੁਬਹ ਮਜ਼ੇਦਾਰ ਵਲੌਗ ਵਿੱਚ ਅੱਲਾ ਹਾਫਿਜ਼।